सत श्री अकाल जी, सारे नूं लैके हाजर हाँ एक बार फिर समाजिक सिक्ख्या दसवीं श्रेणी के लिए अर्थशास्त्र का पाठ नंबर एक मुढ़लियाँ धारनावां। इस पाठ नूं बेटा असी एक स्लाइड माध्यम के द्वारा समझांगे और अंत दे विच इस दे कुछ प्रश्न उत्तर करांगे। चलो जी शुरू करते हैं जी। मुढ़लियाँ धारनावां अर्थशास्त्र विच कुछ विशेष शब्दों का प्रयोग खास अर्थां विच लिया जाता है। इन्हां शब्दों नूं मुढ़लियाँ धारनावां कहा जाता है। कुछ महत्वपूर्ण मुढ़लियाँ धारनावां हेठ हैं, ठीक है जी। अर्थशास्त्र दे विच की है, कुछ शब्दों का प्रयोग खास अर्थों में लिया जाता है। कुछ शब्दों का जिमें निवेश हो गया, पूंजी स्टॉक हो गया, बचत हो गया, मुद्रा स्फीति हो गया, राष्ट्रीय आमदन हो गया, ठीक है, प्रति व्यक्ति आमदन, ये सारे जिहड़े शब्दों का अर्थ लिया जाता है। कुछ खास प्रयोग कुछ खास अर्थों में लिया जाता है। इन्हां शब्दों नूं मुढ़लियाँ धारनावां क्या है भाई। कुछ महत्वपूर्ण मुढ़लियाँ धारनावां इस प्रकार हैं। सब तो पहला आ गया साढ़े कोल राष्ट्रीय आमदन। हुण एक देश के दे आम निवासियों की एक वरे दौरान मजदूरी व्यास लगान अते लाभ के रूप में शुद्ध अर्जित आमदन है। राष्ट्रीय आमदन की है? एक देश के दे आम निवासियों की एक वरे यानी कि एक साल के दौरान मजदूरी किन्ने पैसे उन्होंने कमाए, फिर व्याज जोड़ लो, दे विच लगान जोड़ लो अगर वो कोई कर दे रहे हैं, जां कोई लगान जिसनों असीं बोल दिंदे आ कर टैक्स, अते लाभ तो उसनों किन्ना ला, ये सारे जिहड़ा दे शुद्ध रूप में की कहांगे असीं अर्जित आमदन, ठीक है। राष्ट्रीय आमदन है जिहड़ी, इह इहदी डेफिनेशन दे विच आ जांदा, एक देश दे आम निवासियों की एक वरे दौरान मजदूरी व्याज लगान अते लाभ दे रूप में शुद्ध अर्जित आमदन है, ठीक है। अगे अगे प्रति व्यक्ति आमदन, किसी देश के लोगों को एक निश्चित अवधि अवधि यानी कि समा म्याद एक निश्चित अवधि में प्राप्त होने वाली औसत आमदन तो है। किसी देश के लोगों को एक निश्चित अवधि में, हुण निश्चित अवधि के असी की देख सकते हैं, मान लो इस दे विच की है एक समय दौरान एक व्यक्ति को कितनी औसत जिहड़ी आमदन प्राप्त होंदी है, ये सारयां दी इक्को जिही नहीं होंदी। ये गलत ध्यान से, कुछ व्यक्तियों की जी आमदन इस तो वधेरे हो सकती है, कई की है घट हो सकती है, ठीक है। पर किया उन्होंने की है प्रति व्यक्ति आमदन का अनुमान लगाते रहे, राष्ट्रीय आमदन जनसंख्या नाल वंड करके लगाया जाता है, पर यह सारे की है इक्को जी नहीं होंगी। प्रति व्यक्ति आमदन की हो गया, किसी देश के लोगों एक निश्चित अवधि में प्राप्त होने वाली औसत आमदन है। इस महीने का भी कट सकते हैं, साल का भी कट सकते हैं, और एक दिन की भी वो औसत आमदन असी की है पता कर सकते हैं। और जिहड़ा मान लो साल दा हैगा प्रति व्यक्ति आमदन बराबर राष्ट्रीय आमदन ओवर जनसंख्या, यानी कि राष्ट्रीय आमदन नूं जनसंख्या दे नाल डिवाइड करके जिहड़ी इहदी की आ प्रति व्यक्ति आमदन पता कीती जांदी है, ठीक है। उस तों अगे साडे कोले उपभोग, जिस राही मनुख दीआं लोड़ां नूं प्रत्यक्ष संतुष्टि मिलती है। संतुष्टि मीन जिहदे नाल उहनां दीआं लोड़ां पूरियां हो जांदियां और उहनां नूं की आ उस तों संतुष्टि मिलदी है। जिस तरह बाय मान लो सानू प्यास लगती है, असी पानी पी के अपनी प्यास जिहड़ी खत्म कर लैंदे हां, कि पानी दे नाल सानू उहदी संतुष्टि हो जाती है, ठीक है। इस तरह तुसीं चित्र विच भी देख रहे हो, किसी की कोई डिमांड है, किसी की साइकिल है, कोई कार चाहुंदा, कोई कितें घूमना चाहुंदा या कोई कपड़े लेना चाहुंदा, तां इह सारियां की आ साडियां डिमांड्स आ। और जदों डिमांड्स साडियां पूरियां हो जांदियां तां सानू की आ मन नूं जिद्दां कह लो कि तसल्ली हुंदी है, यानी कि किसी वस्तु का असी प्रयोग कर रहे हैं, उसनों वरत रहे हैं, उसनों असी कहांगे असी उसका की कर रहे हैं उपभोग कर रहे हैं, जिस राही मनुख दीआं लोड़ां नूं प्रत्यक्ष संतुष्टि हुंदी है उसनों की असी बोलते हैं उपभोग। उपभोग तुसी नीचे देख रहे हो, अगे दो प्रकार का है, एक औसत उपभोग प्रवृत्ति दस्या होया, एक सीमांत उपभोग प्रवृत्ति। औसत उपभोग प्रवृत्ति दे विच की है कुल खर्चे अते कुल आमदन दे अनुपात नूं औसत उपभोग प्रवृत्ति कहा जाता है। कुल खर्चे ते कुल आमदन, यानी कि कुल खर्चे किन्ने आ, उस तो बाद कुल आमदन किन्नी है। मान लो साडा एक हफ्ते का कह लो, दिन का कह लो, जां महीने का असी खर्चा कढ़ीए, तां साडा खर्चा हैगा जिहड़ा 5000 रुपए आ, और साडी जिहड़ी कुल आमदन हैगी आ उह 10000 रुपए आ, तां इस दे अनुपात नूं की कहांगे असी औसत उपभोग प्रवृत्ति कहा जाता है। इस तो सानू की पता चलता है कि लोग अपनी कुल आमदन का किन्ना हिस्सा भोग ते खर्च करनगे, अते किन्ना हिस्सा जिहड़ा सानू इहदी जानकारी हो जांदी है भी किन्ना हिस्सा असी अपने कोले बचा सकते हैं, ठीक है। उपभोग नूं आमदन नाल वंड के इस नूं पता किया जाता है, यानी कि औसत उपभोग प्रवृत्ति बराबर उपभोग वटे आमदन, इस तरह कढ़िया जाता है, ठीक है। मान लो तुहाडी औसत जिहड़ी साडी उपभोग आ 80 रुपए आ, जिस तरह तुहानूं पहलां दस्सिया होया, और जिहड़ी आमदन है 100 रुपए, तां असी इस नूं डिवाइड करांगे तां जिहड़ा 8 बटे 10
साढ़े को 80% निकल आएगा। अगे आ गया साढ़े को सीमांत अभोग प्रवृत्ति। हम सीमांत अभोग प्रवृत्ति की आ आमदन होने वाले परिवर्तन वजो अपभोग होने वाले परिवर्तन के अनुपात में सीमांत अभोग प्रवृत्ति कहा जाता है। ठीक है, आमदन होने वाले जो साड़ी आमदन के कोई वाधा घाटा होगा तो साढ़े अभोग भी वाधा घाटा होगा, तो इस होने वाले जोड़े परिवर्तन असी की आ सीमांत अभोग प्रवृत्ति कहेंगे। मान लो असी 100 रुपए से साड़ी आमदन जो बढ़ के हुण की है 200 रुपए हो गई है, तो आमदन 100 रुपए का परिवर्तन होया है। ठीक है, पहले 100 रुपए से तो हुण 200 हो गई है, तो साड़ी आमदन दे विच की है 100 रुपए का परिवर्तन हो गया। हुण की है असी जब 200 दे विचों फिर 100 नूं घटा देवांगे, मान लो आमदन परिवर्तन होने के कारण भोग 80 जिहड़ा साडा 80 रुपए सीगा वो बढ़ के हुण 120 रुपए हो गया, यानी कि साडे कोल पैसे ज़्यादा आ जाते हैं जब तो असी नैचुरली है जिहड़ा साडा खर्च है वह भी ਵੱਧ ਜਾਂਦਾ। ਤਾਂ ਅਸੀਂ ਹੁਣ ਕੀ ਹੈ ਜਿੱਥੇ 80 ਰੁਪਏ ਖਰਚ ਕਰਕੇ ਕਰਦੇ ਸੀਗੇ ਹੁਣ ਅਸੀਂ ਉੱਥੇ 120 ਰੁਪਏ ਖਰਚ ਕਰਨ ਲੱਗ ਪਏ, ਤਾਂ ਇਸੇ ਤਰ੍ਹਾਂ ਹੀ ਫਿਰ ਜਿਹੜਾ ਇਹ ਜਿਹੜਾ ਸਾਡੇ ਕੋਲ ਬਚ ਗਿਆ ਜੋ ਇਸ ਤਰ੍ਹਾਂ ਦਾ ਭੋਗ ਆ ਉਹ 40 ਜਿਹੜਾ ਬਚਿਆ ਸਾਡੇ ਕੋਲ ਉਹ ਕੀ ਆ ਪਰਿਵਰਤਨ ਹੋਇਆ। ਠੀਕ ਹੈ, ਇਸ ਤੋਂ ਸਾਨੂੰ ਕੀ ਪਤਾ ਲੱਗਦਾ ਕਿ ਸਾਡੀ ਆਮਦਨ ਵਧਣ ਦੇ ਨਾਲ ਸਾਡੇ ਜਿਹੜੇ ਖਰਚ ਆ ਉਹ ਵੀ ਵੱਧਦੇ। ਸੀਮਾਂਤ ਅਭੋਗ ਪ੍ਰਵਿਰਤੀ, ਔਸਤ ਅਭੋਗ ਪ੍ਰਵਿਰਤੀ, ਆਈ ਥਿੰਕ ਤੁਹਾਨੂੰ ਕਲੀਅਰ ਹੋ ਗਿਆ ਨਾ। ਸੀਮਾਂਤ ਅਭੋਗ ਪ੍ਰਵਿਰਤੀ ਦੇ ਵਿੱਚ ਅਸੀਂ ਕੀ ਦੇਖਦੇ ਹਾਂ ਕਿ ਜਦੋਂ ਸਾਡੀ ਆਮਦਨ ਦੇ ਵਿੱਚ ਕੋਈ ਪਰਿਵਰਤਨ ਹੁੰਦਾ ਹੈ ਤਾਂ ਸਾਡੇ ਅਭੋਗ ਯਾਨੀ ਕਿ ਸਾਡੇ ਖਰਚ ਦੇ ਵਿੱਚ ਵੀ ਪਰਿਵਰਤਨ ਹੁੰਦਾ ਹੈ। ਤਾਂ ਇਸ ਤੋਂ ਸਾਨੂੰ ਇਹ ਪਤਾ ਲੱਗਦਾ ਕਿ ਸਾਡੀ ਆਮਦਨ ਵਧਣ ਦੇ ਨਾਲ ਸਾਡੇ ਖਰਚੇ ਵੀ ਵੱਧ ਜਾਂਦੇ ਆ, ਔਰ ਸਾਡੀ ਆਮਦਨ ਅਗਰ ਘੱਟ ਜਾਵੇਗੀ ਤਾਂ ਸਾਡੇ ਖਰਚੇ ਘੱਟ ਜਾਣਗੇ। ਅੱਗੇ ਆ ਗਿਆ ਜੀ ਸਾਡੇ ਕੋਲ ਬੱਚਤ। ਬੱਚਤ ਕੀ ਹੈ? ਆਮਦਨ ਵਿੱਚੋਂ ਅਭੋਗ ਸੰਬੰਧੀ ਖਰਚ ਨੂੰ ਘਟਾਉਣ ਉਪਰੰਤ ਜੋ ਧਨ ਬਾਕੀ ਬਚ ਜਾਂਦਾ ਹੈ ਉਹ ਕੀ ਹੈ? ਸਾਡੇ ਕੋਲ ਬੱਚਤ ਹੈ। ਹੁਣ ਦੇਖੋ ਜਿੰਨੀ ਸਾਡੀ ਆਮਦਨ ਆ ਉਹਦੇ ਵਿੱਚੋਂ ਅਸੀਂ ਆਪਣਾ ਖਰਚ ਕੱਢ ਦਈਏ ਔਰ ਜੋ ਸਾਡੇ ਕੋਲ ਧਨ ਬਚ ਜਾਵੇਗਾ ਉਸਨੂੰ ਅਸੀਂ ਕਹਾਂਗੇ, ਜਿਹਦੀ ਅਸੀਂ ਸੇਵਿੰਗ ਕਰਦੇ ਹਾਂ ਅਸੀਂ ਆਪਣੇ ਕੋਲ ਸੰਭਾਲ ਕੇ ਰੱਖਦੇ ਹਾਂ ਉਹ ਸਾਡੀ ਕੀ ਹੈ? ਬੱਚਤ ਹੈ। ਯਾਨੀ ਕਿ ਬੱਚਤ ਨੂੰ ਪਤਾ ਕਰਾਂਗੇ, ਬੱਚਤ ਬਰਾਬਰ ਆਮਦਨ ਮਾਈਨਸ ਅਭੋਗ, ਅਭੋਗ ਯਾਨੀ ਕਿ ਸਾਡਾ ਖਰਚ। ਇਹ ਯਾਦ ਰੱਖਣਾ ਅਭੋਗ ਕੀ ਹੈ? ਭੋਗ ਯਾਨੀ ਕਿ ਸਾਡਾ ਖਰਚ। ਮੰਨ ਲਓ ਸਾਡੀ ਜਿਹੜੀ ਆਮਦਨ ਹੈਗੀ ਆ 100 ਰੁਪਏ, ਉਹਦੇ ਵਿੱਚੋਂ ਅਸੀਂ 80 ਰੁਪਏ ਖਰਚ ਕਰਦੇ ਹਾਂ, ਤਾਂ 100 ਰੁਪਏ ਦੇ ਵਿੱਚੋਂ ਜਦੋਂ 80 ਰੁਪਏ ਘਟਾ ਦੇਵਾਂਗੇ ਤਾਂ ਸਾਡੇ ਕੋਲ 20 ਰੁਪਏ, ਅਤੇ 20 ਰੁਪਏ ਜਿਹੜੀ ਸਾਡੀ ਕੀ ਆ? ਬੱਚਤ ਹੈ। ਠੀਕ ਹੈ ਜੀ। ਨਿਵੇਸ਼, ਇੱਕ ਸ਼ਬਦ ਆ ਗਿਆ ਅੱਗੇ। ਹੁਣ ਨਿਵੇਸ਼, ਪੂੰਜੀ ਵਿੱਚ ਹੋਣ ਵਾਲੇ ਵਾਧੇ ਨੂੰ ਨਿਵੇਸ਼ ਕਿਹਾ ਜਾਂਦਾ ਹੈ। ਪੂੰਜੀ ਵਿੱਚ ਹੋਣ ਵਾਲੇ ਵਾਧੇ ਨੂੰ ਕੀ ਕਿਹਾ ਜਾਂਦਾ ਹੈ? ਨਿਵੇਸ਼ ਕਿਹਾ ਜਾਂਦਾ ਹੈ। ਹੁਣ ਦੇਖੋ ਅਸੀਂ ਜਿਵੇਂ ਜਿਵੇਂ ਸਾਡੀ ਪੂੰਜੀ ਦੇ ਵਿੱਚ ਵਾਧਾ ਹੁੰਦਾ ਜਾਂਦਾ ਹੈਗਾ ਉਵੇਂ ਉਵੇਂ ਕੀ ਹੈ ਜਿਹੜਾ ਕੀ ਹੈ ਜੋ ਵਾਧਾ ਹੈ ਉਸਨੂੰ ਅਸੀਂ ਕੀ ਬੋਲਦੇ ਹਾਂ? ਪੂੰਜੀ ਵਿੱਚ ਹੋਣ ਵਾਲੇ ਵਾਧੇ ਨੂੰ ਨਿਵੇਸ਼ ਕਿਹਾ ਜਾਂਦਾ। ਚਿੱਤਰ ਦੇ ਦੁਆਰਾ ਵੀ ਸਮਝਾਇਆ ਗਿਆ ਤੁਹਾਨੂੰ। ਠੀਕ ਹੈ, ਅੱਗੇ ਨਿਵੇਸ਼ ਕੀ ਹੈ? ਕਈ ਪ੍ਰਕਾਰ ਦਾ, ਪ੍ਰੇਰਿਤ ਨਿਵੇਸ਼ ਹੈ, ਸਵੈ ਚਲਿਤ ਨਿਵੇਸ਼ ਹੈ, ਕੁੱਲ ਨਿਵੇਸ਼ ਹੈ ਅਤੇ ਸ਼ੁੱਧ ਨਿਵੇਸ਼ ਹੈ। ਹੁਣ ਪ੍ਰੇਰਿਤ ਨਿਵੇਸ਼ ਦੇ ਵਿੱਚ ਕੀ ਹੈਗਾ? ਪ੍ਰੇਰਿਤ ਨਿਵੇਸ਼ ਉਹ ਨਿਵੇਸ਼ ਹੈ ਜੋ ਆਮਦਨ ਅਤੇ ਲਾਭ ਦੀ ਮਾਤਰਾ 'ਤੇ ਨਿਰਭਰ ਕਰਦਾ ਹੈ। ਆਮਦਨ ਅਤੇ ਲਾਭ ਦੇ ਵਧਣ ਦੀ ਸੰਭਾਵਨਾ ਨਾਲ ਇਹ ਵਾਧਾ ਹੈ ਅਤੇ ਇਸ ਵਿੱਚ ਹੋਣ ਵਾਲੀ ਕਮੀ ਦੀ ਸੰਭਾਵਨਾ ਨਾਲ ਇਹ ਘੱਟ ਜਾਂਦਾ ਹੈ। ਕਹਿਣ ਦਾ ਮਤਲਬ ਕਿ ਪ੍ਰੇਰਿਤ ਨਿਵੇਸ਼ ਉਹ ਆ ਜੋ ਆਮਦਨ ਦੇ ਲਾਭ ਦੀ ਮਾਤਰਾ 'ਤੇ ਨਿਰਭਰ ਕਰਦਾ ਹੈ। ਮੰਨ ਲਓ ਸਾਡੀ ਆਮਦਨ ਵਿੱਚ ਵਾਧਾ ਹੋਇਆ, ਸਾਡੇ ਲਾਭ ਵਿੱਚ ਵਾਧਾ ਹੋਇਆ, ਤਾਂ ਜਿਹੜਾ ਸਾਡਾ ਨਿਵੇਸ਼ ਆ ਉਹਦੇ ਵਿੱਚ ਵੀ ਇਨਵੈਸਟ ਆ ਇਨਵੈਸਟਮੈਂਟ ਆ ਉਹਦੇ ਵਿੱਚ ਵੀ ਕੀ ਆ ਵਾਧਾ ਹੋ ਜਾਵੇਗਾ। ਪਰ ਅਗਰ ਉਹਦੇ ਵਿੱਚ ਕਮੀ ਆਉਂਦੀ ਹੈ ਤਾਂ ਸਾਡੇ ਨਿਵੇਸ਼ ਦੇ ਵਿੱਚ ਵੀ ਕਮੀ ਆ ਜਾਣੀ। ਇਸ ਨੂੰ ਅਸੀਂ ਕੀ ਬੋਲਦੇ ਹਾਂ? ਪ੍ਰੇਰਿਤ ਨਿਵੇਸ਼। ਉਸ ਤੋਂ ਬਾਅਦ ਆ ਗਿਆ ਸਵੈ ਚਲਿਤ ਨਿਵੇਸ਼। ਸਵੈ ਚਲਿਤ ਨਿਵੇਸ਼ ਉਹ ਨਿਵੇਸ਼ ਹੈ ਜੋ ਆਮਦਨ ਦੇ ਪੱਧਰ ਵਿੱਚ ਹੋਣ ਵਾਲੇ ਪਰਿਵਰਤਨ ਤੋਂ ਸੁਤੰਤਰ ਹੁੰਦਾ ਹੈ। ਕਹਿੰਦਾ ਮਤਲਬ ਉਹਦੇ 'ਤੇ ਉਹਦਾ ਆਮਦਨ ਦੇ ਹੋਣ ਵਾਲੇ ਪਰਿਵਰਤਨ ਤੋਂ, ਯਾਨੀ ਕਿ ਸਾਡੀ ਆਮਦਨ ਦੇ ਵਿੱਚ ਕੋਈ ਪਰਿਵਰਤਨ ਆਉਂਦਾ, ਆਮਦਨ ਵੱਧਦੀ ਹੈ ਜਾਂ ਘੱਟਦੀ ਹੈ, ਤਾਂ ਸਵੈ ਚਲਿਤ ਨਿਵੇਸ਼ ਦੇ ਉੱਪਰ ਕੋਈ ਅਸਰ ਨਹੀਂ ਪੈਂਦਾ। ਇਸ ਉੱਤੇ ਲਾਭ ਦੀ ਸੁਭਾਵਿਕ ਦਰ ਦਾ ਵੀ ਪ੍ਰਭਾਵ ਨਹੀਂ ਪੈਂਦਾ, ਨਾ ਆਮਦਨ ਦਾ ਔਰ ਨਾ ਆਮਦਨ ਦਾ। ਅਸਲ ਵਿੱਚ ਸਵੈ ਚਲਿਤ ਨਿਵੇਸ਼ ਉਹ ਨਿਵੇਸ਼ ਹੈ ਜੋ ਸਰਕਾਰ ਰਾਹੀਂ ਅਰਥ ਵਿਵਸਥਾ ਵਿੱਚ ਕੁੱਲ ਮੰਗ ਨੂੰ ਵਧਾਉਣ ਲਈ ਕੀਤਾ ਜਾਂਦਾ ਹੈ। ਠੀਕ ਹੈ, ਇਹ ਸਮਝ ਆ ਗਿਆ। ਹੁਣ ਜਿਹੜਾ ਸਵੈ ਚਲਿਤ ਨਿਵੇਸ਼ ਆ ਉਹਦੇ ਉੱਪਰ ਆਮਦਨ ਅਤੇ ਲਾਭ ਦਾ ਕੋਈ ਅਸਰ ਨਹੀਂ ਹੁੰਦਾ, ਉਹ ਨਿਸ਼ਚਿਤ ਹੁੰਦਾ। ਪ੍ਰੇਰਿਤ ਨਿਵੇਸ਼ ਦੇ ਵਿੱਚ ਆਮਦਨ ਅਤੇ ਲਾਭ ਦਾ ਅਸਰ ਹੁੰਦਾ, ਆਮਦਨ ਜਾਂ ਲਾਭ ਘਟਣ ਵਧਣ ਦੇ ਨਾਲ ਜਿਹੜਾ ਪ੍ਰੇਰਿਤ ਨਿਵੇਸ਼ ਆ ਸਾਡਾ ਘਟਦਾ ਵਾ। ਹੁਣ ਆ ਗਿਆ ਕੁੱਲ ਨਿਵੇਸ਼। ਕਿਸੇ ਅਰਥ ਵਿਵਸਥਾ ਵਿੱਚ ਇੱਕ ਵਰੇ ਦੌਰਾਨ ਪੂੰਜੀਗਤ ਪਦਾਰਥਾਂ ਦੇ ਕੁੱਲ ਉਤਪਾਦਨ ਨੂੰ ਕੁੱਲ ਨਿਵੇਸ਼ ਕਿਹਾ ਜਾਂਦਾ ਹੈ। ਕਿਸੇ ਅਰਥ ਵਿਵਸਥਾ ਵਿੱਚ ਇੱਕ ਵਰੇ ਦੌਰਾਨ ਪੂੰਜੀਗਤ ਪਦਾਰਥਾਂ ਦੇ ਕੁੱਲ ਉਤਪਾਦਨ ਨੂੰ ਕੁੱਲ ਨਿਵੇਸ਼ ਕਿਹਾ ਜਾਂਦਾ ਹੈ। ਠੀਕ ਹੈ, ਇਸ ਵਿੱਚ 2 ਪ੍ਰਕਾਰ ਦੇ ਨਿਵੇਸ਼ ਸ਼ਾਮਲ ਹੁੰਦੇ ਆ, ਇੱਕ ਸ਼ੁੱਧ ਨਿਵੇਸ਼ ਅਤੇ ਦੂਜਾ ਪ੍ਰਤੀਸਥਾਪਿਤ ਨਿਵੇਸ਼।
ਹੁਣ ਪ੍ਰਤੀਸਥਾਪਿਤ ਨਿਵੇਸ਼ ਉਹ ਨਿਵੇਸ਼ ਹੈ ਜੋ ਪੂੰਜੀ ਦੀ ਘਸਾਵਟ ਦੇ ਕਾਰਨ ਨਸ਼ਟ ਹੋ ਜਾਣ ਵਜੋਂ ਉਸ ਦੇ ਨਵੀਨਕਰਨ ਜਾਂ ਪ੍ਰਤੀਸਥਾਪਨ ਦੇ ਲਈ ਕੀਤਾ ਜਾਂਦਾ ਹੈ। ਪੂੰਜੀ ਦੀ ਘਸਾਵਟ ਵਜੋਂ ਖਤਮ ਹੋ ਜਾਣ ਦੇ ਕਾਰਨ ਇਹ ਨਿਵੇਸ਼ ਪੂੰਜੀ ਦੇ ਵਰਤਮਾਨ ਪੱਧਰ ਨੂੰ ਬਣਾਈ ਰੱਖਦਾ ਹੈ, ਜਿਵੇਂ ਕੁੱਲ ਨਿਵੇਸ਼ ਬਰਾਬਰ ਸ਼ੁੱਧ ਨਿਵੇਸ਼ ਪਲੱਸ ਪ੍ਰਤੀਸਥਾਪਨ ਨਿਵੇਸ਼। ਹੁਣ ਅੱਗੇ ਆ ਗਿਆ ਸਾਡੇ ਕੋਲ ਸ਼ੁੱਧ ਨਿਵੇਸ਼। ਤਾਂ ਸ਼ੁੱਧ ਨਿਵੇਸ਼ ਉਹ ਨਿਵੇਸ਼ ਹੈ ਜਿਸ ਦੇ ਸਿੱਟੇ ਵਜੋਂ ਪੂੰਜੀ ਦੇ ਸਟਾਕ ਵਿੱਚ ਵਾਧਾ ਹੁੰਦਾ ਹੈ। ਠੀਕ ਹੈ, ਸ਼ੁੱਧ ਨਿਵੇਸ਼ ਕੀ ਆ? ਉਹ ਨਿਵੇਸ਼ ਹੈ ਜਿਸ ਦੇ ਸਿੱਟੇ ਵਜੋਂ ਪੂੰਜੀ ਦੇ ਸਟਾਕ ਵਿੱਚ ਵਾਧਾ ਹੁੰਦਾ ਹੈ। ਕੁੱਲ ਨਿਵੇਸ਼ ਵਿੱਚੋਂ ਘਸਾਵਟ ਖਰਚ ਜਾਂ ਪ੍ਰਤੀਸਥਾਪਨ ਨਿਵੇਸ਼ ਨੂੰ ਘਟਾ ਕੇ ਸ਼ੁੱਧ ਨਿਵੇਸ਼ ਗਿਆਤ ਕੀਤਾ ਜਾਂਦਾ ਹੈ, ਭਾਵ ਸ਼ੁੱਧ ਨਿਵੇਸ਼ ਬਰਾਬਰ ਕੁੱਲ ਨਿਵੇਸ਼ ਮਾਈਨਸ ਘਟਾਵਟ। ਵਾਸਤਵ ਵਿੱਚ ਸ਼ੁੱਧ ਨਿਵੇਸ਼ ਦੇ ਸਿੱਟੇ ਵਜੋਂ ਹੀ ਪੂੰਜੀ ਨਿਰਮਾਣ ਹੁੰਦਾ ਹੈ। ਠੀਕ ਹੈ ਜੀ, ਕੁੱਲ ਨਿਵੇਸ਼ ਸ਼ੁੱਧ ਨਿਵੇਸ਼। ਕੁੱਲ ਨਿਵੇਸ਼ ਦੇ ਵਿੱਚ ਕੀ ਆ? ਇੱਕ ਵਰੇ ਦੌਰਾਨ ਪੂੰਜੀਗਤ ਪਦਾਰਥਾਂ ਦੇ ਕੁੱਲ ਉਤਪਾਦਨ ਨੂੰ ਕੁੱਲ ਨਿਵੇਸ਼ ਕਿਹਾ ਜਾਂਦਾ ਹੈ, ਪੂੰਜੀਗਤ ਪਦਾਰਥਾਂ ਦੇ ਕੁੱਲ ਉਤਪਾਦਨ ਨੂੰ। ਅਤੇ ਸ਼ੁੱਧ ਨਿਵੇਸ਼ ਦੇ ਵਿੱਚ ਕੀ ਹੈ? ਸ਼ੁੱਧ ਨਿਵੇਸ਼ ਉਹ ਨਿਵੇਸ਼ ਹੈ ਜਿਸ ਦੇ ਸਿੱਟੇ ਵਜੋਂ ਪੂੰਜੀ ਦੇ ਸਟਾਕ ਵਿੱਚ ਵਾਧਾ ਹੁੰਦਾ ਹੈ। ਠੀਕ ਹੈ ਜੀ, ਅੱਗੇ ਆ ਗਿਆ ਸਾਡੇ ਕੋਲ ਪੂੰਜੀ ਨਿਰਮਾਣ। ਨਿਵੇਸ਼ ਦੇ ਫਲਸਰੂਪ ਪੂੰਜੀਗਤ ਪਦਾਰਥਾਂ ਦਾ ਨਿਰਮਾਣ ਹੁੰਦਾ ਹੈ। ਨਿਵੇਸ਼ ਦੇ ਫਲਸਰੂਪ ਪੂੰਜੀਗਤ ਪਦਾਰਥਾਂ ਦਾ ਨਿਰਮਾਣ ਹੁੰਦਾ ਹੈ। ਠੀਕ ਹੈ, ਹੁਣ ਕੀ ਕਰਦੇ ਹਾਂ ਅਸੀਂ? ਮੰਨ ਲਓ ਆਮਦਨ ਦੇ ਜਿਸ ਭਾਗ ਨੂੰ ਭੋਗ ਉੱਤੇ ਖਰਚ ਕੀਤਾ ਜਾਂਦਾ ਹੈ ਤਾਂ ਉਸ ਤੋਂ ਕੀ ਹੈ ਸਾਨੂੰ ਬੱਚਤ, ਮੰਨ ਲਓ ਉਸਨੂੰ ਕੀ ਅਸੀਂ ਬੱਚਤ ਕਹਿੰਦੇ ਹਾਂ। ਜੇਕਰ ਅਸੀਂ ਆਪਣੀ ਬੱਚਤ ਨੂੰ ਪੂੰਜੀਗਤ ਪਦਾਰਥਾਂ ਜਿਵੇਂ ਮਸ਼ੀਨਾਂ, ਯੰਤਰ, ਕਾਰਖਾਨੇ, ਕੱਚੇ ਜਾਂ ਤਿਆਰ ਮਾਲ ਦੇ ਸਟਾਕ ਆਦਿ ਦੀ ਮਾਤਰਾ ਵਿੱਚ ਵਾਧਾ ਕਰਨ ਉੱਤੇ ਖਰਚ ਕਰ ਦਿੰਦੇ ਹਾਂ ਤਾਂ ਇਸ ਨੂੰ ਨਿਵੇਸ਼ ਕਿਹਾ ਜਾਂਦਾ ਹੈ। ਨਿਵੇਸ਼ ਦੇ ਫਲਸਰੂਪ ਜਿਹੜੇ ਪੂੰਜੀਗਤ ਪਦਾਰਥਾਂ ਦਾ ਨਿਰਮਾਣ ਹੁੰਦਾ ਹੈ। ਪੂੰਜੀ ਵਿੱਚ ਹੋਣ ਵਾਲੇ ਵਾਧੇ ਨੂੰ ਕੀ ਹੈ ਅਸੀਂ? ਪੂੰਜੀ ਨਿਰਮਾਣ ਕਹਿੰਦੇ ਹਾਂ, ਯਾਨੀ ਕਿ ਪੂੰਜੀ ਦੇ ਵਿੱਚ ਸਾਡੀ ਦੇ ਵਿੱਚ ਵਾਧਾ ਹੋਏ। ਠੀਕ ਹੈ, ਤਾਂ ਉਸ ਨੂੰ ਅਸੀਂ ਕੀ ਕਹਾਂਗੇ? ਪੂੰਜੀ ਨਿਰਮਾਣ। ਪੂੰਜੀ ਦੇ ਫਲਸਰੂਪ ਪੂੰਜੀਗਤ ਪਦਾਰਥਾਂ ਦਾ ਨਿਰਮਾਣ ਹੁੰਦਾ ਹੈ। ਠੀਕ ਹੈ, ਨਿਵੇਸ਼ ਦੇ ਫਲਸਰੂਪ ਪੂੰਜੀ ਵਿੱਚ ਹੋਣ ਵਾਲੇ ਵਾਧੇ ਨੂੰ ਕੀ ਕਹਾਂਗੇ ਅਸੀਂ? ਪੂੰਜੀ ਨਿਰਮਾਣ। ਇਸ ਦੀ ਇੱਕ ਹੋਰ ਡੈਫੀਨੇਸ਼ਨ ਆ ਜਿਹੜੀ ਅਸੀਂ ਆਸਾਨੀ ਨਾਲ ਅੱਗੇ ਇਸ ਨੂੰ ਲਿਖ ਸਕਦੇ ਹਾਂ। ਛੁਪੀ ਹੋਈ ਬੇਰੁਜ਼ਗਾਰੀ, ਕਿਸੇ ਕੰਮ ਉੱਤੇ ਲੋੜ ਤੋਂ ਵੱਧ ਕਿਰਤੀਆਂ ਦਾ ਕੰਮ ਕਰਦੇ ਹੋਣਾ। ਇਸ ਨੂੰ ਵੀ ਅਸੀਂ ਛੋਟੀ ਜਿਹੀ ਉਦਾਹਰਨ ਨਾਲ ਸਮਝ ਸਕਦੇ ਹਾਂ। ਮੰਨ ਲਓ ਸਾਡੇ ਕੋਲ ਇੱਕ ਖੇਤ ਆ, ਉਸ 'ਤੇ ਕੰਮ ਕਰਨ ਦੇ ਲਈ ਅਸੀਂ ਦੋ ਜਾਂ ਚਾਰ, ਮੰਨ ਲਓ ਅਸੀਂ ਦੋ ਇਨਸਾਨ ਉੱਤੇ ਦਾ ਦੋ ਕਿਰਤੀ ਅਸੀਂ ਉੱਥੇ ਕੰਮ ਕਰਨ ਦੇ ਲਈ ਲੱਗੇ ਹੋਏ ਆ, ਪਰ ਉਹ ਦੋ ਕਿਰਤੀ ਜੋ ਕੰਮ ਕਰ ਰਹੇ ਆ, ਠੀਕ ਹੈ, ਉਸ ਤੋਂ ਇਲਾਵਾ ਦੋ ਹੋਰ ਕਿਰਤੀ ਅਸੀਂ ਉੱਤੇ ਲਗਾ ਦਿੱਤੇ, ਯਾਨੀ ਕਿ ਜੋ ਕੰਮ ਦੋ ਇਨਸਾਨ ਆਸਾਨੀ ਨਾਲ ਕਰ ਸਕਦੇ ਸੀ ਉਸ ਨੂੰ ਚਾਰ ਬੰਦਿਆਂ ਨੇ ਕੀਤਾ ਔਰ ਕੀਤਾ ਵੀ ਉਨੇ ਹੀ ਸਮੇਂ, ਤਾਂ ਉਸ ਨੂੰ ਅਸੀਂ ਕੀ ਕਹਿੰਦੇ ਹਾਂ? ਛੁਪੀ ਹੋਈ ਬੇਰੁਜ਼ਗਾਰ, ਯਾਨੀ ਕਿ ਲੋੜ ਤੋਂ ਵੱਧ ਕਿਰਤੀਆਂ ਦਾ ਕੰਮ ਕਰਦੇ ਹੋਣਾ, ਕਿਸੇ ਕੰਮ ਉੱਤੇ ਲੋੜ ਤੋਂ ਵੱਧ ਕਿਰਤੀਆਂ ਦਾ ਕੰਮ ਕਰਦੇ ਹੋਣਾ, ਅਸੀਂ ਉਸਨੂੰ ਕੀ ਕਹਾਂਗੇ? ਛੁਪੀ ਹੋਈ ਬੇਰੁਜ਼ਗਾਰੀ। ਅੱਗੇ ਸਾਡੇ ਕੋਲ ਪੂਰਨ ਰੁਜ਼ਗਾਰ। ਪੂਰਨ ਰੁਜ਼ਗਾਰ ਜਿਸ ਵਿੱਚ ਸਾਰੇ ਲੋਕ ਮਜ਼ਦੂਰੀ ਦੀਆਂ ਵਰਤਮਾਨ ਦਰਾਂ 'ਤੇ ਕੰਮ ਕਰਨ ਦੇ ਇੱਛੁਕ ਹੋਣ ਅਤੇ ਬਿਨਾਂ ਕਿਸੇ ਔਕੜ ਦੇ ਕੰਮ ਮਿਲ ਜਾਵੇ। ਪੂਰਨ ਰੁਜ਼ਗਾਰ ਜਿਸ ਵਿੱਚ ਸਾਰੇ ਲੋਕ ਮਜ਼ਦੂਰੀ ਦੀਆਂ ਵਰਤਮਾਨ ਦਰਾਂ 'ਤੇ ਕੰਮ ਕਰਨ, ਯਾਨੀ ਕਿ ਜੋ ਮਜ਼ਦੂਰੀ ਦੀ ਉਸ ਸਮੇਂ ਦੇ ਦੌਰਾਨ ਜੋ ਵੀ ਵਰਤਮਾਨ ਦਰ ਚੱਲ ਰਹੀ ਹੈ ਜਾਂ ਜੋ ਮੰਨ ਲਓ ਕਹਿ ਲਓ ਜਿੱਦਾਂ ਦਿਹਾੜੀ ਹੈ ਜਾਂ ਤਨਖਾਹ ਹੈ ਜੋ ਵੀ ਮਿਲਦੀ ਹੈ, ਅਤੇ ਕੰਮ ਕਰਨ ਦੇ ਇੱਛੁਕ ਹੋਣ, ਉਹਨਾਂ ਦੀ ਇੱਛਾ ਹੋਵੇ ਵੀ ਹਾਂ ਅਸੀਂ ਇੰਨੇ ਪੈਸੇ 'ਤੇ ਕੰਮ ਕਰ ਲਵਾਂਗੇ ਅਤੇ ਬਿਨਾਂ ਕਿਸੇ ਔਕੜ ਦੇ ਉਹਨਾਂ ਨੂੰ ਉਹ ਕੰਮ ਮਿਲ ਵੀ ਜਾਵੇ, ਤਾਂ ਉਸ ਨੂੰ ਅਸੀਂ ਕੀ ਬੋਲਦੇ ਹਾਂ? ਪੂਰਨ ਰੁਜ਼ਗਾਰ। ਪੂਰਨ ਰੁਜ਼ਗਾਰ ਦੀ ਸਥਿਤੀ ਵਿੱਚ ਵੱਖ ਵੱਖ ਬੇਰੁਜ਼ਗਾਰੀਆਂ ਸ਼ਾਮਲ ਹਨ। ਅੱਗੇ ਹੁਣ ਪੂਰਨ ਰੁਜ਼ਗਾਰ ਦੇ ਵਿੱਚ ਇੱਛੁਕ ਬੇਰੁਜ਼ਗਾਰੀ, ਵੱਖ ਵੱਖ ਬੇਰੁਜ਼ਗਾਰੀਆਂ ਸ਼ਾਮਲ ਹਨ ਵੀ ਪੂਰਨ ਰੁਜ਼ਗਾਰ ਸਥਿਤੀ ਵਿੱਚ ਇੱਛੁਕ ਬੇਰੁਜ਼ਗਾਰੀ। ਇੱਛੁਕ ਬੇਰੁਜ਼ਗਾਰੀ ਕੀ ਹੈ? ਜਦੋਂ ਕਿਰਤੀ ਮਜ਼ਦੂਰੀ ਦੀ ਵਰਤਮਾਨ ਦਰ 'ਤੇ ਕੰਮ ਕਰਨ ਲਈ ਤਿਆਰ ਨਾ ਹੋਣ ਜਾਂ ਕੰਮ ਹੋਣ ਦੇ ਬਾਵਜੂਦ ਵੀ ਉਹ ਆਪਣੀ ਸਵੈ ਇੱਛਾ ਨਾਲ ਕੰਮ ਨਾ ਕਰਨਾ ਚਾਹੁੰਦੇ ਹੋਣ, ਤਾਂ ਅਜਿਹੀ ਬੇਰੁਜ਼ਗਾਰੀ ਨੂੰ ਅਸੀਂ ਇੱਛੁਕ ਬੇਰੁਜ਼ਗਾਰੀ ਕਹਾਂਗੇ। ਜਦੋਂ ਕੀ ਹੈ? ਕਿਰਤੀ ਆਪਣੀ ਇੱਛਾ ਅਨੁਸਾਰ ਕੰਮ ਹੋਣ ਦੇ ਬਾਵਜੂਦ ਵੀ, ਕੰਮ ਮਿਲਣ ਦੇ ਬਾਵਜੂਦ ਵੀ ਕੰਮ ਨਾ ਕਰਨ, ਤਾਂ ਉਹ ਕੀ ਹੈ? ਇੱਛੁਕ ਬੇਰੁਜ਼ਗਾਰੀ। ਸੰਘਰਸ਼ਾਤਮਿਕ ਬੇਰੁਜ਼ਗਾਰੀ। ਸੰਘਰਸ਼ਾਤਮਿਕ ਬੇਰੁਜ਼ਗਾਰੀ ਦੇ ਵਿੱਚ ਕੀ ਹੈ? ਇਹ ਬੇਰੁਜ਼ਗਾਰੀ ਕੱਚੇ ਮਾਲ ਦੀ ਘਾਟ, ਮਜ਼ਦੂਰਾਂ ਦੀ ਗਤੀਹੀਨਤਾ, ਵਿਸ਼ੇਸ਼ ਕਿਸਮਾਂ ਦੇ ਰੁਜ਼ਗਾਰ ਸੰਬੰਧੀ ਮੌਕਿਆਂ ਦੀ ਘਾਟ ਹੋਣ ਕਾਰਨ ਜਾਂ ਮਸ਼ੀਨਾਂ ਦੀ ਟੁੱਟ ਭੱਜ ਹੋਣ ਕਾਰਨ ਪਾਈ ਜਾਂਦੀ ਹੈ। ਸੰਘਰਸ਼ ਯਾਨੀ ਕਿ ਜਿਹਦੇ ਵਿੱਚ ਕੀ ਹੈ, ਸੰਘਰਸ਼ਾਤਮਿਕ ਬੇਰੁਜ਼ਗਾਰੀ ਦੇ ਵਿੱਚ ਕੀ ਹੈ ਵੀ ਬੇਰੁਜ਼ਗਾਰੀ ਉਹ ਜੋ ਕੱਚੇ ਮਾਲ ਦੀ ਘਾਟ, ਮੰਨ ਲਓ ਤੁਸੀਂ ਕੋਈ ਕੰਮ ਸਿੱਖਿਆ ਹੋਇਆ, ਤੁਸੀਂ ਕਿਸੇ ਫੈਕਟਰੀ ਦੇ ਵਿੱਚ ਕੰਮ ਕਰਦੇ ਸੀ ਜਾਂ ਤਾਂ ਉਹ ਫੈਕਟਰੀ ਬੰਦ ਹੋ ਗਈ, ਤਾਂ ਉਸ ਤਰ੍ਹਾਂ ਦੀ ਹੋਰ ਕੋਈ ਨੇੜੇ ਤੇੜੇ ਫੈਕਟਰੀ ਨਹੀਂ ਹੈ, ਕਿਉਂਕਿ ਜੋ ਤੁਹਾਡੇ ਕੋਲ ਸਕਿੱਲ ਹੈ, ਜੋ ਤੁਸੀਂ ਸਿੱਖਿਆ, ਤੁਸੀਂ ਉਹੀ ਕਰ ਸਕਦੇ ਹੋ, ਤਾਂ ਇਹ ਕੀ ਹੈ? ਸੰਘਰਸ਼ਾਤਮਿਕ ਬੇਰੁਜ਼ਗਾਰੀ ਹੈ। ਤੁਹਾਨੂੰ ਕੰਮ ਦੀ ਲੋੜ ਤਾਂ ਹੈ, ਪਰ ਜੋ ਕੰਮ ਤੁਹਾਨੂੰ ਆਉਂਦਾ ਹੈ ਉਹ ਕੰਮ ਤੁਹਾਨੂੰ ਮਿਲ ਨਹੀਂ ਰਿਹਾ। ਠੀਕ ਹੈ,
ਤੁਸੀਂ ਤੁਹਾਡੇ ਕੋਲੇ ਘਰ ਦੇ ਵਿੱਚ ਕੋਈ ਕਹਿ ਲਓ ਤੁਸੀਂ ਆਟੋ ਪਾਇਆ ਹੋਇਆ ਜਾਂ ਅਸੀਂ ਕੋਈ ਸਾਧਨ ਰੱਖਿਆ ਹੋਇਆ ਜਿਵੇਂ ਮੰਨ ਲਓ ਟੈਂਪੂ ਡਰਾਈਵਰ ਅੱਜ ਕੱਲ੍ਹ ਗੱਡੀਆਂ ਰੱਖੀਆਂ ਹੋਈਆਂ ਕਿਰਾਏ, ਬਟ ਬਾਏ ਚਾਂਸ ਉਹ ਖਰਾਬ ਹੋ ਗਈ ਹੈ ਤਾਂ ਉਸ ਤੋਂ ਬਿਨਾਂ ਸਾਡਾ ਕੋਈ ਹੋਰ ਕੰਮ ਵੀ ਨਹੀਂ ਚੱਲ ਰਿਹਾ ਤਾਂ ਉਹ ਕੀ ਹੈ ਸੰਘਰਸ਼ਾਤਮਕ ਬੇਰੁਜ਼ਗਾਰੀ, ਜਿਵੇਂ ਕਿ ਸਾਡੀ ਇੱਛਾ ਤਾਂ ਹੈ ਕੰਮ ਕਰਨ ਦੀ ਪਰ ਜੋ ਕੰਮ ਜੋ ਸਕਿੱਲ ਹੈ ਸਾਡੇ ਕੋਲੇ ਜੋ ਫੈਸਿਲਿਟੀ ਹੈ ਸਾਡੇ ਕੋਲੇ ਜੋ ਸਹੂਲਤਾਂ ਸਾਡੇ ਕੋਲੇ ਉਹਦੇ ਅਨੁਸਾਰ ਸਾਨੂੰ ਕੰਮ ਨਹੀਂ ਮਿਲ ਰਿਹਾ ਤਾਂ ਉਸ ਨੂੰ ਕੀ ਕਹਾਂਗੇ ਅਸੀਂ ਸੰਘਰਸ਼ਾਤਮਕ ਬੇਰੁਜ਼ਗਾਰੀ ਦੇ ਵਿੱਚ। ਮਜ਼ਦੂਰਾਂ ਦੀ ਗਤੀਹੀਨਤਾ, ਕਈ ਵਾਰ ਮਜ਼ਦੂਰ ਘੱਟ ਕੰਮ ਕਰਦੇ ਆ, ਠੀਕ ਆ, ਵਿਸ਼ੇਸ਼ ਕਿਸਮਾਂ ਦੇ ਰੁਜ਼ਗਾਰ ਸੰਬੰਧੀ ਮੌਕਿਆਂ ਦੀ ਘਾਟ, ਯਾਨੀ ਕਿ ਤੁਹਾਨੂੰ ਜੋ ਸਕਿੱਲ ਹੈ ਉਹ ਨਹੀਂ ਮਿਲ ਰਿਹਾ ਰੁਜ਼ਗਾਰ, ਮਸ਼ੀਨਾਂ ਦੀ ਟੁੱਟ ਭੱਜ, ਕਿਸੇ ਕਾਰਨ ਕੋਈ ਤੁਹਾਡੀ ਮਸ਼ੀਨ ਖਰਾਬ ਹੋ ਗਈ ਤਾਂ ਉਹ ਵੀ ਕੀ ਹੈ ਇਸੇ ਬੇਰੁਜ਼ਗਾਰੀ। ਅੱਗੇ ਆ ਗਿਆ ਜੀ ਸਾਡੇ ਕੋਲੇ ਮੌਸਮੀ ਬੇਰੁਜ਼ਗਾਰੀ। ਇਹ ਬੇਰੁਜ਼ਗਾਰੀ ਮੌਸਮ, ਫੈਸ਼ਨ ਅਤੇ ਰੁਚੀ ਸੰਬੰਧੀ ਪਰਿਵਰਤਨਾਂ ਕਾਰਨ ਪੈਦਾ ਹੁੰਦੀ ਹੈ, ਜਿਵੇਂ ਬਰਫ਼ ਦੇ ਕਾਰਖਾਨੇ ਸਰਦੀਆਂ ਵਿੱਚ ਬੰਦ ਕਰ ਦਿੱਤੇ। ਮੌਸਮੀ ਬੇਰੁਜ਼ਗਾਰੀ ਕੀ ਹੈ? ਮੌਸਮ ਦੇ ਅਨੁਸਾਰ ਚੱਲਣ ਵਾਲੀ ਹੁੰਦੀ ਹੈ, ਜਿਵੇਂ ਉਹਨੇ ਉਦਾਹਰਨ ਦਿੱਤੀ ਛੋੜੀ ਜੀ, ਬਰਫ਼ ਦੇ ਜਿਹੜੇ ਕਾਰਖਾਨੇ ਆ ਸਰਦੀਆਂ ਦੇ ਵਿੱਚ ਬੰਦ ਹੋ ਜਾਂਦੇ ਆ, ਹੁਣ ਜੋ ਲੋਕ ਬਰਫ਼ ਦੇ ਕਾਰਖਾਨਿਆਂ ਦੇ ਵਿੱਚ ਕੰਮ ਕਰਦੇ ਆ ਉਹ ਸਿਰਫ ਗਰਮੀ ਦੇ ਦਿਨਾਂ ਵਿੱਚ ਹੀ ਉੱਥੇ ਕੰਮ ਕਰ ਸਕਦੇ ਆ, ਸਰਦੀਆਂ ਦੇ ਵਿੱਚ ਕਿਉਂਕਿ ਉਹ ਕਾਰਖਾਨੇ ਬੰਦ ਹੋ ਜਾਂਦੇ ਆ ਇਸ ਕਰਕੇ ਕੀ ਆ ਉਹ ਬੇਰੁਜ਼ਗਾਰ ਹੋ ਜਾਂਦੇ, ਠੀਕ ਹੈ, ਇਸ ਨੂੰ ਕੀ ਬੋਲਾਂਗੇ? ਮੌਸਮੀ ਬੇਰੁਜ਼ਗਾਰੀ। ਇਸੇ ਤਰ੍ਹਾਂ ਹੀ ਇੱਥੇ ਆਪਣੇ ਨੇੜੇ ਤੇੜੇ ਦੇਖ ਸਕਦੇ ਹੋ ਤੁਸੀਂ, ਜਿਸ ਤਰ੍ਹਾਂ ਪੁਦੀਨੇ ਦਾ ਤੇਲ ਕੱਢਣ ਵਾਲੀਆਂ ਭੱਠੀਆਂ ਹੈਗੀਆਂ ਉਹ ਅੱਜ ਕੱਲ੍ਹ ਦੇ ਦਿਨਾਂ ਵਿੱਚ ਚੱਲਦੀਆਂ ਔਰ ਉਸ ਤੋਂ ਬਾਅਦ ਕੀ ਆ ਉਹਨਾਂ ਨੇ ਬੰਦ ਹੋ ਜਾਣਾ, ਯਾਨੀ ਕਿ ਇਸ ਤਰ੍ਹਾਂ ਦੀਆਂ ਕਈ ਉਦਾਹਰਨਾਂ ਤੁਹਾਨੂੰ ਦੇਖਣ ਨੂੰ ਮਿਲਣਗੀਆਂ ਜੋ ਮੌਸਮ ਦੇ ਅਨੁਸਾਰ ਕੰਮ ਚੱਲਦਾ ਉਸ ਤੋਂ ਬਾਅਦ ਉਹ ਬੰਦ ਹੋ ਜਾਂਦਾ ਤਾਂ ਉਸ ਬੇਰੁਜ਼ਗਾਰੀ ਨੂੰ ਅਸੀਂ ਕੀ ਕਹਾਂਗੇ? ਮੌਸਮੀ ਬੇਰੁਜ਼ਗਾਰੀ। ਸੰਰਚਨਾਤਮਕ ਬੇਰੁਜ਼ਗਾਰੀ। ਸੰਰਚਨਾਤਮਕ ਬੇਰੁਜ਼ਗਾਰੀ ਦੇ ਵਿੱਚ ਵੀ ਕੀ ਹੈ? ਇਹ ਬੇਰੁਜ਼ਗਾਰੀ ਅਰਥ ਵਿਵਸਥਾ ਵਿੱਚ ਹੋਣ ਵਾਲੇ ਸੰਰਚਨਾਤਮਕ ਪਰਿਵਰਤਨਾਂ ਦੇ ਕਾਰਨ ਪੈਦਾ ਹੁੰਦੀ ਹੈ, ਜਿਵੇਂ ਦੇਸ਼ ਦੇ ਨਿਰਯਾਤ ਵਪਾਰ ਵਿੱਚ ਹੋਣ ਵਾਲੇ ਪਰਿਵਰਤਨ, ਯਾਨੀ ਕਿ ਦੇਸ਼ ਦੀ ਅਰਥ ਵਿਵਸਥਾ ਦੇ ਸੰਚਰ ਪਰਿਵਰਤਨਾਂ ਵਿੱਚ ਹੋਣ ਦੇ ਕਾਰਨ ਜਿਹੜੀ ਕੀ ਹੈ ਪੈਦਾ ਹੁੰਦੀ ਹੈ, ਜਿਵੇਂ ਦੇਸ਼ ਦੇ ਨਿਰਯਾਤ ਵਪਾਰ ਵਿੱਚ ਹੋਣ ਵਾਲੇ ਪਰਿਵਰਤਨ। ਮੰਨ ਲਓ ਨਿਰਯਾਤ ਕਰਦਾ ਜਾਂ ਆਯਾਤ ਕਰਦਾ ਸਾਡੇ ਦੇਸ਼ ਤੋਂ ਬਾਹਰ ਜਾਂਦਾ, ਯਾਨੀ ਕਿ ਜੋ ਸੈਂਟਰ ਦੇ ਨਾਲ ਸੰਬੰਧਿਤ ਹੋਵੇ, ਸਰਕਾਰ ਦੇ ਨਾਲ ਸੰਬੰਧਿਤ ਹੋਵੇ, ਉਹਦੇ ਵਿੱਚ ਅਗਰ ਕੋਈ ਕਿਸੇ ਕਿਸਮ ਦੀ ਸਾਨੂੰ ਮੁਸ਼ਕਲ ਆਉਂਦੀ ਹੈ, ਅਸੀਂ ਜੋ ਕਾਰੋਬਾਰ ਕਰ ਰਹੇ ਹਾਂ, ਮੰਨ ਲਓ ਬਾਹਰ ਤੋਂ ਸਾਡੇ ਦੇਸ਼ ਦੇ ਵਿੱਚ ਬਾਹਰ ਤੋਂ ਕੋਈ ਮਾਲ ਆ ਰਿਹਾ ਤਾਂ ਉਹ ਅਸੀਂ ਅੱਗੇ ਵੇਚ ਰਹੇ ਹਾਂ, ਵਧੀਆ ਕਿਸਮ ਦਾ ਕੱਪੜਾ ਬਾਹਰ ਤੋਂ ਆ ਰਿਹਾ, ਅਸੀਂ ਉਸ ਨੂੰ ਅੱਗੇ ਵੇਚ ਰਹੇ ਹਾਂ ਤਾਂ ਅਚਾਨਕ ਉਹ ਕੱਪੜਾ ਉੱਥੋਂ ਆਉਣਾ ਬੰਦ ਹੋ ਜਾਵੇ ਤਾਂ ਫਿਰ ਕੀ ਆ ਉਹ ਬੇਰੁਜ਼ਗਾਰੀ ਸਾਡੇ ਉੱਪਰ ਕੀ ਆ ਹਾਵੀ ਹੋ ਜਾਵੇ। ਤਕਨੀਕੀ ਬੇਰੁਜ਼ਗਾਰੀ। ਤਕਨੀਕੀ ਬੇਰੁਜ਼ਗਾਰੀ ਦੇ ਵਿੱਚ ਕੀ ਹੈ? ਬੇਰੁਜ਼ਗਾਰੀ ਉਤਪਾਦਨ ਦੀਆਂ ਤਕਨੀਕਾਂ ਵਿੱਚ ਹੋਣ ਵਾਲੇ ਪਰਿਵਰਤਨ ਦੇ ਕਾਰਨ ਪੈਦਾ ਹੁੰਦੀ ਹੈ, ਜਿਵੇਂ ਮਜ਼ਦੂਰਾਂ ਨੂੰ ਨਵੀਆਂ ਮਸ਼ੀਨਾਂ ਨੂੰ ਚਲਾਉਣਾ ਨਹੀਂ ਹੁੰਦਾ। ਉਤਪਾਦਨ ਦੀਆਂ ਤਕਨੀਕਾਂ ਵਿੱਚ ਤਕਨੀਕੀ ਬੇਰੁਜ਼ਗਾਰੀ ਦੇ ਵਿੱਚ ਕੀ ਹੈ? ਮੰਨ ਲਓ ਕੋਈ ਫੈਕਟਰੀ ਆ, ਉਹਦੇ ਵਿੱਚ ਪਹਿਲਾਂ ਜੋ ਮਸ਼ੀਨ ਕੰਮ ਕਰਦੀ ਸੀ ਉਸ ਬਾਰੇ ਜਿਹੜੇ ਪੁਰਾਣੇ ਜਾਂ ਕਹਿ ਲਓ ਕਿ ਅਨਪੜ੍ਹ ਘੱਟ ਪੜ੍ਹੇ ਲਿਖੇ ਵੀ ਮਜ਼ਦੂਰ ਸੀਗੇ ਉਹ ਉਸ ਨੂੰ ਚਲਾ ਸਕਦੇ ਸੀ, ਪਰ ਜੋ ਹੁਣ ਫੈਕਟਰੀ ਦੇ ਵਿੱਚ ਇੱਕ ਨਵੀਂ ਮਸ਼ੀਨ ਆ ਗਈ ਜਿਸ ਨੂੰ ਇੱਕ ਪੜ੍ਹਿਆ ਲਿਖਿਆ ਵਧੀਆ ਟ੍ਰੇਨਡ ਮਜ਼ਦੂਰ ਹੀ ਚਲਾ ਸਕਦਾ, ਠੀਕ ਹੈ, ਤਾਂ ਉਹ ਕੀ ਆ ਉਹ ਜਿਹੜੇ ਪਹਿਲਾਂ ਵਾਲੇ ਸੀ ਉਹਨਾਂ ਦੇ ਲਈ ਉਸਨੇ ਕੀ ਉੱਥੇ ਬੇਰੁਜ਼ਗਾਰੀ ਉਤਪੰਨ ਕਰ ਦਿੱਤੀ, ਕਿਉਂਕਿ ਉਹਨਾਂ ਨੂੰ ਜੋ ਪੁਰਾਣੀਆਂ ਮਸ਼ੀਨਾਂ ਸੀ ਉਹਨਾਂ ਬਾਰੇ ਨੌਲੇਜ ਸੀ, ਜੋ ਨਵੀਆਂ ਮਸ਼ੀਨਾਂ ਉਹਨਾਂ ਨੂੰ ਉਹਨਾਂ ਬਾਰੇ ਨੌਲੇਜ ਨਹੀਂ ਹੈ, ਤਾਂ ਅਜਿਹੀ ਬੇਰੁਜ਼ਗਾਰੀ ਨੂੰ ਅਸੀਂ ਕਹਾਂਗੇ ਤਕਨੀਕੀ ਬੇਰੁਜ਼ਗਾਰੀ, ਕਿਉਂਕਿ ਇਹਦੇ ਵਿੱਚ ਕੀ ਹੈ ਤਕਨੀਕ ਦੇ ਕਾਰਨ ਉਹਨਾਂ ਨੂੰ ਬੇਰੁਜ਼ਗਾਰੀ, ਠੀਕ ਹੈ ਜੀ। ਇਹ ਬੇਰੁਜ਼ਗਾਰੀ ਦੀਆਂ ਕੁਝ ਉਦਾਹਰਨ, ਮਤਲਬ ਪੂਰਨ ਬੇਰੁਜ਼ਗਾਰੀ ਦੀ ਸਥਿਤੀ ਵਿੱਚ ਵੱਖ ਵੱਖ ਬੇਰੁਜ਼ਗਾਰੀਆਂ ਸੀਗੀਆਂ ਤਾਂ ਇਸ ਨੂੰ ਧਿਆਨ ਰੱਖਣਾ ਹੈ। ਅੱਗੇ ਆ ਗਈ ਮੁਦਰਾ ਸਫੀਤੀ। ਕੀਮਤਾਂ ਵਿੱਚ ਹੋਣ ਵਾਲੇ ਲਗਾਤਾਰ ਵਾਧੇ ਨੂੰ ਮੁਦਰਾ ਸਫੀਤੀ ਕਿਹਾ ਜਾਂਦਾ ਹੈ। ਕੀਮਤਾਂ ਵਿੱਚ ਹੋਣ ਵਾਲੇ ਲਗਾਤਾਰ ਵਾਧੇ ਨੂੰ ਅਸੀਂ ਕੀ ਆ ਮੁਦਰਾ ਸਫੀਤੀ ਕਹਾਂਗੇ, ਠੀਕ ਹੈ। ਜਦੋਂ ਕੀਮਤ ਦੇ ਵਿੱਚ ਲਗਾਤਾਰ ਵਾਧਾ ਹੁੰਦਾ ਤਾਂ ਉਸਨੂੰ ਮੁਦਰਾ, ਉਦਾਹਰਨ ਦਿੱਤੀ ਹੈ ਜਿਵੇਂ 1600 ਕਹਿੰਦਾ 56 ਈਸਵੀ ਦੇ ਵਿੱਚ ਜਿਹੜੀ ਪੈਟਰੋਲ ਦੀ ਕੀਮਤ ਸੀ 1 ਰੁਪਏ ਪ੍ਰਤੀ ਲੀਟਰ ਸੀ 1956 ਦੇ ਵਿੱਚ, ਜੋ 1997 ਵਿੱਚ ਵੱਧ ਕੇ 23 ਰੁਪਏ ਪ੍ਰਤੀ ਲੀਟਰ ਅਤੇ 2006 ਵਿੱਚ 52 ਰੁਪਏ ਪ੍ਰਤੀ ਲੀਟਰ ਹੋ ਗਿਆ, ਠੀਕ ਹੈ। ਇਸ ਤਰ੍ਹਾਂ ਕੀ ਹੈ ਪੂੰਜੀ ਵਿੱਚ ਹੋਣ ਵਾਲੇ ਲਗਾਤਾਰ ਵਾਧੇ ਨੂੰ ਕੀ ਕਹਿੰਦੇ ਆ? ਕੀਮਤਾਂ ਵਿੱਚ ਹੋਣ ਵਾਲੇ ਲਗਾਤਾਰ ਵਾਧੇ ਨੂੰ ਮੁਦਰਾ ਸਫੀਤੀ ਕਹਿੰਦੇ, ਠੀਕ ਹੈ, ਜਦੋਂ ਕੀਮਤ ਦੇ ਵਿੱਚ ਲਗਾਤਾਰ ਵਾਧਾ। ਅਗਲਾ ਆ ਗਿਆ ਸਾਡੇ ਕੋਲ ਸਰਕਾਰੀ ਬਜਟ। ਹੁਣ ਸਰਕਾਰੀ ਬਜਟ ਕੀ ਹੈ? ਹਰ ਸਾਲ ਸਾਲ ਸਰਕਾਰ ਜਿਹੜੀ ਹਰ ਸਾਲ ਆਪਣੀ ਪ੍ਰਸਤਾਵਿਤ ਆਮਦਨ ਅਤੇ ਜੋ ਉਹਨਾਂ ਦੇ ਕੋਲੇ ਆਮਦਨ ਹੈ ਆਮਦਨ ਅਤੇ ਖਰਚ ਦਾ ਬਿਊਰਾ ਤਿਆਰ ਕਰਦੀ ਹੈ, ਉਸ ਨੂੰ ਅਸੀਂ ਕੀ ਬੋਲਦੇ ਹਾਂ? ਸਰਕਾਰੀ ਬਜਟ, ਠੀਕ ਹੈ। ਆਮਦਨ ਅਤੇ ਖਰਚਿਆਂ ਦਾ ਵੀ ਸਾਡੇ ਕੋਲ ਇੰਨੀ ਆਮਦਨ ਆ ਔਰ ਇਸ ਨੂੰ ਭਵਿੱਖ ਦੇ ਵਿੱਚ ਕਿੱਥੇ ਕਿੱਥੇ ਖਰਚਣਾ ਹੈ ਉਹ ਸਾਰਾ ਉਹ ਬਿਊਰਾ ਤਿਆਰ ਕਰਦੀ ਹੈ, ਤਾਂ ਉਸ ਨੂੰ ਅਸੀਂ ਬੋਲਦੇ ਹਾਂ ਸਰਕਾਰੀ ਬਜਟ। ਅੱਗੇ ਬਜਟ ਦੀ ਗੱਲ ਕਰੀਏ ਤਾਂ ਬਜਟ ਦੀਆਂ ਅੱਗੇ 3 ਕਿਸਮਾਂ ਦੱਸੀਆਂ ਗਈਆਂ, ਸੰਤੁਲਿਤ ਬਜਟ ਹੈ, ਬਚਤ ਦਾ ਬਜਟ ਹੈ ਅਤੇ ਘਾਟੇ ਦਾ ਬਜਟ। ਸੰਤੁਲਿਤ ਬਜਟ ਦੇ ਵਿੱਚ ਕੀ ਹੈ ਜੀ? ਸੰਤੁਲਿਤ ਬਜਟ ਉਹ ਬਜਟ ਹੈ ਜਿਸ ਵਿੱਚ ਸਰਕਾਰ ਦੀ ਆਮਦਨ ਅਤੇ ਖਰਚ ਬਰਾਬਰ ਹੁੰਦਾ ਹੈ। ਸੰਤੁਲਿਤ ਬਜਟ ਉਹ ਬਜਟ ਹੈ ਜਿਸ ਵਿੱਚ ਸਰਕਾਰ ਦੀ ਆਮਦਨ ਅਤੇ ਖਰਚ ਕੀ ਆ ਬਰਾਬਰ ਹੁੰਦਾ ਹੈ। ਬਚਤ ਦਾ ਬਜਟ
बचत दा बजट वो बजट है जिस विच सरकार दी आमदन उसके खर्चों तो ज़्यादा होंगी। ठीक है, यानी कि ये की आ बचत हो रही है। क्लीयर कर रहा ना, संतुलित जिदे विच दोनों बराबर चलते हैं, आमदन और बजट दोनों बराबर होंगे। बचत बजट के जिस दे विच की आ बचत बचत होंगी है, तो बचत फिर ही होगी जो साड़ी आमदन वध होगी और साड़ा जिहड़ा बजट आ जिहड़ा खर्चा वह घट होगा। तो ये की है सरकार की आमदन वध होंगी है और जो बजट आ जो खर्चा वह घट होंगे, तो उसमें असं की बोलते हैं बचत बजट। घाटे का बजट ये उस तो उल्ट हो जाएगा। घाटे का बजट वो बजट है जिस विच सरकार का खर्च उसकी आमदन तो ज़्यादा होता है। ये की है खर्च वध जाना और आमदन घट जानी है, तो उसमें असं कहे घाटे का बजट। आई होप के क्लीयर आउट टू ऑल। बजट संतुलित बजट जिदे विच आमदन ते खर्च दोनों बराबर रहिंदे आ, बचत दा बजट जिदे विच आमदन वध हुंदी आ और खर्च घट हुंदा, घाटे दा बजट जिदे विच की है जिहड़ा खर्च आ वध हुंदा ते आमदन घट हुंदी आ उसनूं। ठीक है जी, ये बजट दीआं तिन्नों किस्मां ये क्लीयर हो गईआं। अगे अगे घाटे दी वित्त व्यवस्था जिस दे राही सरकार अपने घाटे नूं केंद्रीय बैंक तो कर्जा लैके पूरा करदी। ठीक है, घाटे की वित्त व्यवस्था दे विच की आ सरकार अपने घाटे नूं पूरा करन दे लई केंद्रीय बैंक तो कर्जा लैके पूरा करदी। अगे गल सर्वजन वित्त, वित्त जिस भाग विच सरकार की आमदन ते खर्च संबंधी समस्यावां दा अध्ययन किया जाता है। सार्वजनिक वित्त दे विच की आ सर जिस विच सरकार की आमदन ते खर्च संबंधी समस्यावां दा, भी अगर उन्होंने कोई खर्च संबंधी या आमदन संबंधी समस्यावां आउंदियां तां उन्हां दा की है इहदे विच अध्ययन किया जाता है। ठीक है, उसनूं असीं बोलते हैं सार्वजनिक वित्त। अगे साडे कोल आ गया गरीबी रेखा। वह धन है जो एक व्यक्ति नूं प्रति महीने घट्टो घट्ट भोग करन लई जरूरी है। ठीक है जी, जिहड़ा इह गरीबी रेखा की है, वह धन है जो एक व्यक्ति नूं, ठीक है, या कह लो भी किसी देश विच गरीबी नूं मापन दा एक उपा गरीबी रेखा की धारणा है। गरीबी रेखा तो हेठा जिन्ना भी व्यक्ति जिन्हें भी व्यक्ति होंदे हन उन्हां नूं गरीब मन्निया जांदा है। यानी कि गरीबी वह धन है जो एक व्यक्ति नूं प्रति महीने, यानी कि एक महीने के लिए जिन्ना उसका खर्च है, सारा टोटल घर का जिन्ना खर्चा है घट्टो घट्ट भोग करने, यानी कि खर्च करने लई जरूरी है, उन्ना तुहानू उहदे कोले हो। अगर नहीं है तो उसनों की गरीब मन्ने जाएगा गरीबी रेखा तो हेठा। हरेक देश की एक गरीबी रेखा निर्धारित की जाती है। उस तो अगे साढ़े को आ गया जी विदेशी सहायता। किसी देश विच विदेश दियां सरकारां व्यक्तियां बैंकां व्यापारिक संगठनों द्वारा पूंजी के निवेश या कर्जा तो है, यानी कि किसी देश तो असी विदेशी सहायता लैंदे आ। किसी देश में विदेश दियां सरकारां व्यक्तियां विदेश दे कोई सरकार आ व्यक्ति आ कोई बैंक आ जां व्यापारिक संगठनों द्वारा पूंजी दे निवेश या कर्जा तो की असी कहांगे विदेशी सहायता। अगे विदेशी सहायता दे विच भी अगे तुसीं नीचे देख रहे हो विदेशी सहायता दियां किस्मां हैगियां विदेशी पूंजी, विदेशी कर्जे, विदेशी अनुदान। विदेशी पूंजी दे विच की आ विदेशी पूंजी तो भाव है कि विदेशियां राही किसी देश दियां उत्पादक क्रियावां विच किए गए निवेश तो है। विदेशी पूंजी नूं अगे अगे तीन तरह के होंगे भी। पहले रूप में विदेशी पूंजी प्रत्यक्ष विदेशी निवेश है। ठीक है, विदेशी पूंजी की है जी विदेशी पूंजी तो भाव विदेशियां राही किसी देश दियां उत्पादक क्रियाओं में किए गए निवेश तो है। विदेशियां राही किसी देश दियां उत्पादक क्रियाओं यानी कि उत्पादन दियां जो क्रियावां उन्हां विच किए गए निवेश नूं असीं की बोलांगे विदेशी पूंजी। उस तो अगर विदेशी कर्जे, विदेशी कर्जे विदेशी सरकारों तो व्यापारिक संस्थावां तो अंतरराष्ट्रीय संस्थावां तो प्राप्त किए जाते हैं। यानी कि जो किसी विदेशी कर्जे जो विदेशी किसी सरकार तो असी उधार ले लिया कर्ज ले लिया या कोई व्यापारिक संस्था है बाहर की बहुत वड्डी उस तो कर्ज ले लिया या कि अंतरराष्ट्रीय संस्थावां तो ले जाए। विदेशी अनुदान, विदेशी अनुदान विदेशी सहायता का वह हिस्सा है जो विदेशी सरकारां ते संस्थावां तों सहायता दे रूप में प्राप्त हुंदा है ते इस नूं वापस नहीं करना पैंदा। ठीक है जी, ते कोई भी ब्याज नहीं देना पैंदा उसनूं असीं की बोलांगे अनुदान हुंदा, इट मीनस दान। ठीक है, अनुदान दान करना, तो जो भी इहदे विच जो भी सहायता हुंदी है उसनूं वापस नहीं कीता जांदा ते ना ही उस ते किसी किस्म का कोई ब्याज है।
ठीक है जी, विदेशी पूंजी, विदेशी कर्जे, विदेशी अनुदान। अगे साढ़े को आ गया राजकोषी नीति, सरकार की आमदन अते खर्चिया संबंधी नीति नूं राजकोषी नीति कहना है। सरकार की आमदन अते खर्चिया संबंधी नीति नूं की असीं बोलते हैं राजकोषी नीति। ठीक है जी, ये हुण राजकोषी राजकोषी नीति दे विच देखो तुसीं राजकोषी नीति दीआं अगे विधियां की है, सार्वजनिक आमदन ते सार्वजनिक खर्चे। हुण सार्वजनिक आमदन दे विच अगे कर है, सार्वजनिक कर्जे आ ते घाटे की वित्त व्यवस्था, ये सारे की है सार्वजनिक आमदन है, जानी कि साडी आमदन है। और खर्चे कड़े आ सार्वजनिक काम, सार्वजनिक कल्याण के काम, देश की सुरक्षा ते कानून व्यवस्था ते आर्थिक सहायता, यानी कि कर है टैक्स देंदे आ जिहड़े असी, या सार्वजनिक कर्जे लेंदे आ जो असी पिछे पढ़ चुके हैं विदेशियों तो, या किदां वी आ घाटे की वित्त व्यवस्था जो हुंदी है तां सरकार द्वारा नोट छापे जांदे, तां ये सारे की है साडी की आ आमदन है। ठीक है, और जो अगे असी कर की गल करिए कर की है दो प्रकार के होंगे, प्रत्यक्ष कर अते अप्रत्यक्ष कर। प्रत्यक्ष कर वो कर हैं जो व्यक्तियों की आमदन अते धन ते लगाए जाने, जिमें आमदन आमदन कर हो गया, उपहार कर हो गया, संपत्ति कर। इसके उल्ट जिहड़ा अप्रत्यक्ष कर है वो कर हैं जो वस्तां ते लगाए जाते हैं, जिमें जिसका बोझ किसी होर व्यक्ति ते ना पा दिता, जिमें विक्री कर, उत्पादन कर। ठीक है, अपर्थक कर तो जिहड़ा सीधा किसी इंसान दे, और अपर्थक कर वो है जो वस्तां ते लगाए जाते हैं। ठीक है, और इन्हों का की है किसी होर व्यक्ति के लिए, जो इस खरीदेगा उस उपर ही यदा बोझ पवेगा। ठीक है जी, अगे आ गया सार्वजनिक कर्जे। हुण ये की है सार्वजनिक कम है जिहड़े साढ़े, खर्चे केड़े केड़े आ गए, खर्चिया के देख ही रहे हो जिमें सड़कां पुल डैम सड़कां पुल आदि, ये सारे काम की है सरकार ने। सार्वजनिक कल्याण के लिए किन्ने काम करने पैंदे आ, सिक्ख्या, जन जन सेहत, हॉस्पिटल खोलने पैंदे आ, देश की सुरक्षा के लिए कानून व्यवस्था हैगी है, पुलिस, यानी कि सारे का सारा जिहड़ा ये साडे की है खर्चे के विच आ जांदे आ। इह सीगी साडी राजकोषी नीति जी। इस तरह तुहाडा ये जिहड़ा लैसन हैगा, आई होप कि तुहानू सारे नू अंडरसटैंड होया होगा, इस तों बड़े ही ध्यान दे नाल एक दो बार देखो। उस तों बाद इस दे कुछ प्रश्न उत्तर हन, ये तुसीं वीडियो पॉज करके अपनी कापी के उपर नोट कर सकते हो, इन्हां नू लिख सकते हो, और इन्हां दी इत्थे रिविजन भी कर सकते हो, आंसर भी दिते गए नाल दी नाल। इस तों इलावा अगर इस लैसन चों तुहानू होर भी कई बहुत सारे प्रश्न आ जिहड़े बनदे नज़र आणगे, तुसीं ओह भी कर लैणे हैगे, क्योंकि जिन्नी ज़्यादा तुसीं रिविजन करोगे उन्ना ही अच्छा। बहुत ही महत्वपूर्ण लैसन है ये, बार बार इस दे विचों ये ऐसा नहीं कि कला 10th क्लास के बच्चे तुसी अगे किसी कॉम्पीटिशन एग्जाम दे विच बैठते हो तो उहदे विच भी इन जिहड़े लैसन हैगे 10th दे मोस्टली उन्हां चों की है प्रश्न पूछे जाते हैं। तो इस तरह ही तुसी ये सारे दे सारे लैसन की रिविजन करनी है। ठीक है जी, धन्यवाद, बहुत बहुत आप सब का, और तुहाडा सारे का समय इसी तरह ही शुभ रहे। धन्यवाद जी।